प्रेस वाले साथियों, आज जी मीटिंग हुई है साड़ी, जी 5 सितंबर साड़ी पहला मुख्यमंत्री मीटिंग हुई थी खेतीबाड़ी खाड़े के खाड़ा लैंड की। जी सरकार ने साडे नाल तय की थी भी 23 तरीक तो पहला सानू खेतीबाड़ी का खाड़ा तैयार देना। वो खाड़े की सानू यह रिपोर्ट है जो खाड़ा है कापी सानू इन्होंने पहले भेजती, जानी 30 तो पहले ही साढ़े को पहुँच गई। वो लगभग 200 पेजा की है, बड़ी दस्तावेज है। वो असी हाँ पक्षी गल् भी छंटिया ने, जिड़िया रह गई वो भी गल् असी लैके आए हैं। साढ़े 4 बुलारे ने, 2 मजदूर के ने, 3 किसानों के, 5 बुलारे साढ़े है। वो असी वक् वक् सारे ने बोलना ये अपने आपका छोटे छोटे समा लवेंगे असं। इस करके जोड़े ये खेती नीति है ये बहुत सारे हाँ पक्षी रुझान ने जोड़े इस नीति दे आए हैं। तो कुछ पक्ष योजे ने जोड़े असं सुझाव दते ने भी ये इन्होंने होर ऐड करो, जिमें हाँ पक्षियों के मैं हाँ पक्षियों की गल करूँगा, बाकी साढ़े साथी दूजे करे जे उन्होंने ऐड कराने वाली ने मंगा ने उन्होंने करो गल। वो मैं ज़्यादा नहीं बोलता, बड़ी डिटेल नहीं जाता क्योंकि लंबी जाऊगी गल। मैं वो 2-3 पक्ष यानी जनतक वंड प्रणाली वाली जी आई है वो बहुत वधिया, वो पॉजिटिव पक्ष है। मनरेगा मनरेगा 200 दिन तक का काम देने की गल बहुत वधिया आई है। छोटे किसानों तो मजदूरों 60 साल की 58 साल 60 साल की उम्र का दिता उन्होंने खाड़े च भी उन्होंने पेनशन देनी चाहिए है। जी राशि नोट नोट की अभी 10,000 मंग की, वो बहुत यह भी पक्ष नोट किया भी जी खेती हरे इनकलाब की जी मतलब हरे इनकलाब की जी मॉडल है खेती का उन्हें उत्पादन बढ़ाया नहीं है खाड़े के गुणगान किए जाने ने। वो हरे इनकलाब के जोड़े नैगेटिव पक्ष ने वो खाड़े के लिया ने जोड़े जानी बहुत वधिया ने। उन्होंने वातावरण किमें मजदूरों खेतों चो किमें बहर करता, किसानों के फिर कर्जा किमें चढ़ गया, खुदकुशियां किमें होने लग गई, तो पानी किमें पलीत हो गया, खाण दिया पदार्थों किमें पलीत हो गई, वो सारे पक्ष जानी ये लिया ने जिन्होंने हाँ पक्षी कहा जा सकता है। तो फसलों के खराबे का मामले की गल भी आई है, तो फसली बीमा योजना की गल भी आई है, किसानों कर्जा मुक्त मजदूरों कर्जा मुक्त करने की गल भी आई है। इस तरह बहुत पॉजिटिव प गलां ने जिहड़ियां उहदे च कुछ होर ऐड करन वालियां मंगां ने जिहड़े मनोरथ नाल असीं अज मीटिंग कीती है। वह मंगा असीं लियांदियां ने साडे दूजे साथी जिहने सुखदेव सिंह कोकरी कलां ते उहदे च जोरा सिंह नसराली, इह ते उह गल करनगे। पहला सुखदेव सिंह कोकरी कलां आपदी गल रखणगे, उहदे बाद जोरा सिंह नसराली। आ जी किन्ने कट जा आए आ मैं कलां सुझा किन्ने कै जी सिर्फ मोटे सुझाव जिहड़े असी उहदे विच नहीं कवर किए गए खेती नीति च, उन्हां च आबादकारां नूं जमीनां दे मालकी हक देण दी नीति बणे बकायदा, जमीनां दी मालकी संबंधी कानूनां नूं तब्दील करन दीआं संसार बैंक दीआं हदायतां रद्द कीतीआं जाण, उन्हां हदायतां विच जमीनी हदबंदी कानूनां दा खात्मा करन नूं कहा संसार बैंक ने, लैंड बैंक स्थापित करने को कहा, जिन्नियां सांझियां जमीनां उन्होंने लैंड बैंक बना के कारपोरेटां नूं सिद्धियां दित्तियां जा सकदियां। जमीन हक मालकी मॉडल एक्ट 2020, संसार बैंक की पानी नीति ते समुची भोजन लड़ी च कारपोरेशन के कब्जे की नीति, ये 4-5 नीति फैसले है संसार बैंक के जिन्हां नूं इस खेती नीति च रद्द करन दी मंग कीती है। खेती ले लोड़ी मशीनरी ते होर संत साधन सहकारी सभावां राहीं गरीब किसानां ते खेत मजदूरां नूं पहल दे आधार ते अते मुमूली किराए ते मुहैया करवाउण दी गरंटी, सूदखोरी लुट नूं नत्थ मारदा किसानां ते खेत मजदूरां पक्षी नवां करजा कानून बनाया जावे, करजे बदले जमीनां घरां दीआं कुरकियां दी नीति रद्द कीती जावे। इहदे नाल ही जिहड़े उह खाली परोनोट खाली चैक बैंकां वाले भी सूदखोर भी भरवाउंदे आ उन्हां दी मानता पूरी तरह खत्म की जाए। खेती लागत वस्तां दे उत्पादन का सरकारी ढांचा उसारिया जाए, तो इस खेत्र च साम्राज्य कंपनियां तो निर्भरता ते अगे जाण दी नीति बनाई जाए, फौरी तौर पर इन्हां कंपनियां दे मुनाफे कंट्रोल किए जाण ते इन्हां वस्तां दीआं कीमतां सरकारी कंट्रोल च लियांदियां जाण, किसानां नूं सबसिडियां ते मुहैया करवाउण दी नीति लागू की जाए, सारिया फसलों से सरकारी खरीद की कानूनी गरंटी दी जाए, तो जनतक वंड प्रणाली लई भी सरकारां कानूनी तौर पर जवाबदेह बनाया जाए, सूबा खरीद एजेंसियों का पसारा ते हर पक्ष तो मजबूती की जाए, सूबे के मंडीकरण ढांचे में आढ़तियों की पुगत खत्म की जाए, आढ़तियों अते हर तरह के विचोलियां नूं पासे करके सरकार किसानों तो फसलों की सीधी खरीद करे।
ਝੋਨੇ ਇੱਥੋਂ ਰਕਬਾ ਘਟਾਉਣ ਲਈ ਸੁਝਾਏ ਗਏ ਹੋਰਨਾਂ ਇੰਤਜ਼ਾਮਾਂ ਦੇ ਨਾਲ ਨਾਲ ਕਿਸਾਨਾਂ ਨੂੰ ਵਿੱਤੀ ਸਹਾਇਤਾ ਦੀ ਠੋਸ ਰਾਸ਼ੀ ਮੁਹੱਈਆ ਕਰਵਾਈ ਜਾਵੇ। ਕਿਸਾਨਾਂ ਮਜ਼ਦੂਰਾਂ ਨੂੰ 58 ਸਾਲ ਦੀ ਉਮਰ 'ਚ ਪੈਨਸ਼ਨ ਪੱਕੀ 10,000 ਰੁਪਏ ਮਹੀਨਾ ਦਿੱਤੀ ਜਾਵੇ। ਖੇਤੀ ਖੇਤਰ ਲਈ ਬਜਟ ਜਟਾਉਣ ਖਾਤਰ ਜਿਹੜਾ ਕਹਿੰਦੀਆਂ ਸਰਕਾਰਾਂ ਵੀ ਬਜਟ ਹੈ ਨਹੀਂ ਸਾਡੇ ਕੋਲੇ, ਵੱਡੇ ਜਗੀਰਦਾਰਾਂ ਸ਼ਾਹੂਕਾਰਾਂ ਅਤੇ ਕਾਰਪੋਰੇਟਾਂ ਉੱਤੇ ਸਿੱਧੇ ਭਾਰੀ ਟੈਕਸ ਲਾਏ ਜਾਣ ਅਤੇ ਉਗਰਾਏ ਜਾਣੇ ਯਕੀਨੀ ਕੀਤੇ ਜਾਣ। ਖੇਤੀ ਖੇਤਰ ਲਈ ਭਾਰੀ ਸਰਕਾਰੀ ਨਿਵੇਸ਼ ਦੀ ਕਾਨੂੰਨੀ ਜਾਮਨੀ ਕੀਤੀ ਜਾਵੇ। ਇਹ ਕੁੱਲ 24 ਨੁਕਤੇ ਆ ਜਿਹੜੇ ਤੁਹਾਨੂੰ ਸਾਰਿਆਂ ਨੂੰ ਲਿਖ ਕੇ ਇੱਥੇ ਮਿਲਣਗੇ। ਆੜ੍ਹਤੀ ਖਤਮ ਹੋ ਗਈ, ਫਿਰ ਮੰਡੀ ਕਿੱਦਾਂ ਵੱਜੇਗੀ ਜੀ? ਬਹੁਤ ਵਧੀਆ ਚੱਲੂਗੀ ਮੰਡੀ। ਸਵਾਲ ਬਾਅਦ ਚ ਕਰ ਲਿਓ, ਦੱਸਣਗੇ ਤੁਹਾਨੂੰ। ਸਾਥੀਓ, ਖੇਤ ਮਜ਼ਦੂਰਾਂ ਵੱਲੋਂ ਅਸੀਂ ਜਿਹੜੀ ਇਸ ਖੇਤੀ ਨੀਤੀ ਦੇ ਵਿੱਚ ਵਾਧਾ ਕਰਾਉਣਾ ਚਾਹੁੰਦੇ ਹਾਂ ਜਾਂ ਮੰਗਾਂ ਪਵਾਉਣੀਆਂ ਚਾਹੁੰਦੇ ਹਾਂ। ਪਹਿਲੀ ਗੱਲ ਇਹ ਹੈ, ਜਿਹੜੀਆਂ ਪੰਚਾਇਤੀ ਜ਼ਮੀਨਾਂ ਨੇ, ਜਿਹੜੀਆਂ ਕਹਿਣ ਨੂੰ ਕਾਨੂੰਨੀ ਤੌਰ ਦੇ ਉੱਤੇ ਉਹ ਮਜ਼ਦੂਰਾਂ ਨੂੰ ਦੇਣ ਦਾ ਜਿਹੜਾ ਕਾਨੂੰਨ ਆ ਬਣਿਆ ਹੋਇਆ, ਪਰ ਚੋਰ ਮੋਰੀਆਂ ਕਰਕੇ ਉਹਦੇ ਵਿੱਚ ਵੱਡੇ ਜਿਹੜੇ ਲੈਂਡ ਲਾਉਂਡ ਹੈਗੇ ਆ ਉਹ ਜ਼ਮੀਨਾਂ ਖਰਾ ਲੈ ਜਾਂਦੇ ਆ, ਉਹੀ ਵੀਹਦੇ 'ਤੇ ਪਹੁੰਚਦੇ ਹੈਗੇ ਆ, ਜਿਹਦੇ ਕਰਕੇ ਅਸੀਂ ਕੀਤਾ ਵੀ ਇਹਦੇ ਪੂਰੇ ਇੰਤਜ਼ਾਮ ਕੀਤੇ ਜਾਣ। ਦੂਜੀ ਅਸੀਂ ਇਹ ਗੱਲ ਲੈਂਦੀ ਹੈਗੀ ਆ ਕਿ ਮਨਰੇਗਾ ਤਹਿਤ ਜਿੰਨੇ ਪਰਿਵਾਰ ਦੇ ਬਾਲਗ ਮੈਂਬਰ ਹੈਗੇ ਆ ਉਹਨਾਂ ਨੂੰ ਸਾਰਿਆਂ ਨੂੰ ਸਾਲ ਭਰ ਦਾ ਕੰਮ ਹੈ ਜਿਹੜਾ ਉਹ ਦਿੱਤਾ ਜਾਵੇ। ਕੋਆਪਰੇਟਿਵ ਸੁਸਾਇਟੀਆਂ ਜਿਹੜੀਆਂ ਪਿੰਡਾਂ 'ਚ ਬਣੀਆਂ ਹੋਈਆਂ ਨੇ ਉਹਨਾਂ ਨੂੰ ਮਜ਼ਦੂਰਾਂ ਨੂੰ 1,00,000 ਰੁਪਏ ਦਾ ਜਿਹੜਾ ਕਰਜ਼ਾ ਉਹ ਦਿੱਤਾ ਜਾਵੇ। ਇਸ ਹਿਸਾਬ ਦੇ ਨਾਲ ਜੋ ਮਤਲਬ ਮਜ਼ਦੂਰਾਂ ਕਿਸਾਨਾਂ ਦੀ ਪੈਨਸ਼ਨ ਹੈਗੀ ਆ ਉਹ 10,000 ਰੁਪਈਆ ਪਰ ਮਹੀਨਾ ਕੀਤੀ ਜਾਵੇ, ਅਤੇ ਉਮਰ ਦੀ ਜਿਹੜੀ ਹੱਦ ਹੈਗੀ ਆ ਉਹ ਮਤਲਬ 58 ਸਾਲ ਜੋ ਮੁਲਾਜ਼ਮਾਂ ਨੂੰ ਦਿੱਤੀ ਜਾਂਦੀ ਆ ਉਹ ਕੀਤੀ ਜਾਵੇ। ਇਸ ਹਿਸਾਬ ਦੇ ਨਾਲ ਖੇਤੀ ਦੇ ਵਿੱਚ ਜਿੰਨੀ ਬੇਲੋੜੀ ਮਸ਼ੀਨਰੀ ਆਈ ਹੈ ਜਿਹਨੇ ਖੇਤ ਮਜ਼ਦੂਰਾਂ ਦੇ ਰੁਜ਼ਗਾਰ ਦਾ ਜਿਹੜਾ ਉਜਾੜਾ ਕੀਤਾ ਹੈਗਾ ਉਹ ਸਾਰਿਆਂ ਦੇ ਉੱਤੇ ਪਾਬੰਦੀ ਲਾਈ ਜਾਵੇ। ਇਹ ਮੰਗਾਂ ਅਸੀਂ ਖੇਤ ਮਜ਼ਦੂਰਾਂ ਵਾਸਤੇ ਰੱਖੀਆਂ ਨੇ। ਬਾਕੀ ਗੱਲਾਂ ਲਕਸ਼ਮਣ ਸਿੰਘ ਸੇਵਾ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਹੈ। ਬਹੁਤ ਹੀ ਮਹੱਤਵਪੂਰਨ ਜਿਹੜੀ ਇੱਕ ਮੰਗ ਅਸੀਂ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਖੇਤੀ ਮਾਹਰਾਂ ਦੇ ਸਾਹਮਣੇ ਵੀ ਔਰ ਸਰਕਾਰ ਦੇ ਸਾਹਮਣੇ ਵੀ ਰੱਖੀ ਹੈ ਕਿ ਖੇਤੀ ਨੀਤੀ ਜਿੰਨੀ ਮਰਜ਼ੀ ਵਧੀਆ ਬਣ ਜਾਏ ਪਰ ਜੇਕਰ ਖੇਤੀ ਕਰਨ ਵਾਲਿਆਂ ਦੀ ਜ਼ਮੀਨ ਦੀ ਤੋੜ ਦੂਰ ਨਹੀਂ ਹੁੰਦੀ ਗੀ ਉਹਨਾਂ ਚਿਰ ਖੇਤੀ ਨੂੰ ਤਰੱਕੀ ਦੀਆਂ ਰੀਹਾਂ 'ਤੇ ਲਿਜਾਇਆ ਨਹੀਂ ਜਾ ਸਕਦਾ। ਇਹਦੇ ਵਾਸਤੇ ਜਿਹੜਾ ਜ਼ਮੀਨੀ ਹੱਦਬੰਦੀ ਸੁਧਾਰ ਕਾਨੂੰਨ ਬਣਿਆ ਹੋਇਆ 17 ਏਕੜ ਦਾ, ਪਰ ਇੱਥੇ ਬਾਦਲ ਕਾਲਾਣਾ ਅਤੇ ਹੋਰ ਵੱਡੇ ਵੱਡੇ ਜਗੀਰਦਾਰ ਸੈਂਕੜੇ ਹਜ਼ਾਰਾਂ ਏਕੜ ਜ਼ਮੀਨ ਕਾਨੂੰਨ ਤੋਂ ਵਾਧੂ ਰੱਖੀ ਬੈਠੇ ਆ, ਉਹ ਕਾਨੂੰਨ ਲਾਗੂ ਕੀਤਾ ਜਾਵੇ। ਔਰ ਜਿਹੜੀਆਂ ਸਾਡੀਆਂ ਮੰਗਾਂ ਪਿਛਲੇ ਸਮੇਂ 'ਚ ਸਰਕਾਰ ਨੇ ਮੰਨ ਲਈਆਂ ਪਿਛਲੀ 5 ਸਤੰਬਰ ਦੀ ਮੀਟਿੰਗ ਦੇ ਵਿੱਚ, ਉਹਨਾਂ ਵਿੱਚੋਂ ਹਾਲੇ ਤੱਕ ਸਰਕਾਰ ਨੇ ਕਿਸੇ ਦੀ ਚਿੱਠੀ ਵੀ ਜਾਰੀ ਨਹੀਂ ਕੀਤੀ। ਮੰਗਾਂ ਲਾਗੂ ਕਰਨੀਆਂ ਤਾਂ ਬੜੀ ਦੂਰ ਦੀ ਗੱਲ ਆ, ਮਜ਼ਦੂਰਾਂ ਦੇ ਨਾਲ ਕਿਸਾਨਾਂ ਦੇ ਨਾਲ ਬਹੁਤ ਸਾਰੇ ਮਸਲੇ ਆ ਸਾਡੇ ਕੋਲ, ਉਹ ਅਸੀਂ ਅੱਜ ਦੁਬਾਰਾ ਦੇ ਕੇ ਆਉਂਦੇ ਹਾਂ। ਉਹ 13-14 ਨੁਕਤੇ ਆ ਜਿਨ੍ਹਾਂ ਦੇ ਤਹਿਤ ਖੁਦਕਸ਼ੀ ਪੀੜਿਤ ਪਰਿਵਾਰ ਆ ਜਿਹੜੇ ਉਹਨਾਂ ਦੀ ਸ਼ਨਾਖਤ ਵੀ ਹੋ ਗਈ ਬਹੁਤਿਆਂ ਦੀ ਉਹਨਾਂ ਨੂੰ, ਪਰ ਹਜੇ ਤੱਕ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ ਗਾ। ਇਸ ਕਰਕੇ ਜਿਹੜੀ ਉਹਨਾਂ ਦੀਆਂ ਕਮੇਟੀਆਂ ਬਣੀਆਂ ਹੋਈਆਂ DC ਦੀ ਅਗਵਾਈ ਵਾਲੀਆਂ ਉਹ ਡਿੱਕੇ ਡਾਉਣਗੀਆਂ ਕਿ ਆਹ ਮਜ਼ਦੂਰ ਤਾਂ ਜੀ ਬੱਕਰੀਆਂ ਚਾਰਦਾ ਸੀ ਇਸ ਕਰਕੇ ਇਹ ਖੁਦਕਸ਼ੀ ਕਰ ਗਿਆ, ਇਹ ਕਿਸਾਨਾਂ ਜਾਂ ਖੇਤ ਮਜ਼ਦੂਰਾਂ 'ਚ ਆਉਂਦਾ ਨਹੀਂ ਗਾ। ਇਸ ਕਿਸਾਨ ਦੇ ਪਿਓ ਨੇ ਕਰਜ਼ਾ ਲਿਆ ਹੋਇਆ ਸੀ ਜਿਹੜਾ ਮਰ ਗਿਆ, ਇਹ ਹੁਣ ਮੁੰਡੇ ਨੇ ਖੁਦਕਸ਼ੀ ਕੀਤੀ ਆ, ਇਸ ਕਰਕੇ ਇਹਦੇ ਵਿੱਚ ਸ਼ਾਮਿਲ ਨਹੀਂ ਕੀਤਾ ਜਾਊਗਾ। ਅਸੀਂ ਉਹਨਾਂ ਨੂੰ ਕਿਹਾ ਵੀ ਉਹ ਕਮੇਟੀ ਰੱਦ ਕਰੋ ਅਤੇ ਪਿੰਡ ਦੇ ਆਧਾਰ ਦੇ ਉੱਤੇ ਕਮੇਟੀ ਬਣ ਕੇ ਇਹਨਾਂ ਸਭਨਾਂ ਨੂੰ ਜਿਹੜਾ ਹੈਗਾ ਉਹ ਮੁਆਵਜ਼ੇ ਦਿਓ। ਇਹਦੇ ਨਾਲ ਹੀ ਮਜ਼ਦੂਰਾਂ ਦੇ ਲਗਭਗ 20,000 ਪਲਾਟ ਆ ਜਿਹੜੇ ਉਹ 1972 ਵੇਲੇ ਤੋਂ ਕੱਟੇ ਆ, ਉਹਨਾਂ ਦੇ ਮਾਲਕੀ ਹੱਕ ਉਹਨਾਂ ਦੇ ਨਾਂ 'ਤੇ ਚੜ੍ਹੇ ਹੋਏ ਆ, ਉਹਨਾਂ ਨੂੰ ਹਜੇ ਤੱਕ ਸਰਕਾਰ ਦੇ ਵੱਲੋਂ ਕਬਜ਼ੇ ਨਹੀਂ ਦਿੱਤੇ ਜਾ ਰਹੇ ਗੇ। ਔਰ ਇਸੇ ਤਰ੍ਹਾਂ ਦੇ ਨਾਲ ਹੀ ਮਨਰੇਗਾ ਦੇ ਵਿੱਚ ਬਹੁਤ ਵੱਡਾ ਧੱਕਾ ਕੀਤਾ ਜਾ ਰਿਹਾ ਮਜ਼ਦੂਰਾਂ ਦੇ ਨਾਲ ਕਿ ਅੱਜ ਜੇ ਉਹਨਾਂ ਦਾ ਕੰਮ ਇਸ ਥਾਂ ਤੋਂ ਚੱਲ ਪਿਆ ਪੰਜਾਬ ਭਵਨ ਵਾਲੇ ਪਾਸਿਓਂ ਪਹਿਲੇ ਦਿਨ, ਤੀਜੇ ਦਿਨ ਉਹ ਕੰਮ ਕਰਦੇ ਕਰਦੇ ਕਿਸਾਨ ਭਵਨ ਕੋਲ ਜਾ ਵੜਨ, ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਕੰਮ ਕਿਸਾਨ ਭਵਨ ਕੋਲ ਕਰਨਾ ਪਰ ਹਾਜ਼ਰੀ ਤੁਹਾਡੀ ਪਹਿਲਾਂ ਇੱਥੇ ਲੱਗੂਗੀ ਫਿਰ ਦੁਪਹਿਰੇ ਵੀ ਇੱਥੇ ਲੱਗੂਗੀ। ਉਹਨਾਂ ਨੂੰ 3-3, 4-4 ਕਿਲੋਮੀਟਰ ਦੂਰ ਤੋਰ ਕੇ ਲਿਆਂਦਾ ਜਾਂਦਾ। ਇਹ ਸਰਕਾਰ ਨੇ ਪਿਛਲੀ ਵਾਰੀ ਮੁੱਖ ਮੰਤਰੀ ਨੇ ਮੰਗ ਮੰਨੀ ਪਰ ਉਹ ਮੰਗ ਵੀ ਹਾਲੇ ਅੱਧ ਵਿਚਾਲੇ ਆ, ਉਹਦੇ ਬਾਰੇ ਹਾਲੇ ਤੱਕ ਪੱਤਰ ਵੀ ਜਾਰੀ ਨਹੀਂ ਕੀਤਾ ਗਿਆ ਗਾ। ਔਰ ਇਸ ਕਿਸਮ ਦੀਆਂ ਜਿਹੜੀਆਂ ਸਾਡੇ ਮਜ਼ਦੂਰਾਂ ਕਿਸਾਨਾਂ ਸਿਰ ਚੜ੍ਹੇ ਕਰਜ਼ੇ ਆ ਉਹਨਾਂ ਦੇ ਖਾਤਮੇ ਦੀ ਗੱਲ ਆ। ਜਿਹੜੀਆਂ ਮਾਈਕਰੋ ਫਾਈਨਾਂਸ ਕੰਪਨੀਆਂ ਵਰਗੀਆਂ ਬਹੁ ਰਾਸ਼ਟਰੀ ਕੰਪਨੀਆਂ ਬਣੀਆਂ ਹੋਈਆਂ ਉਹ ਮਜ਼ਦੂਰਾਂ ਦੀ, ਕਿਸਾਨਾਂ ਦੀ, ਔਰਤਾਂ ਦੀ ਵੱਡੇ ਪੱਧਰ ਦੇ ਉੱਤੇ ਲੁੱਟ ਕਰਦੀਆਂ।
इस करके असी वो जिहड़ा 13 नुक्त्यां दा मंग पत्र जिहदे ते पहला ऑलरेडी सहमति हो चुकी है, पशु मर गए उन्हां दा मुआवजा देण दी गल आ, कणकां सड़ गईआं उहदा मुआवजा देण दी गल आ, और मनरेगा के बकाए बहुत सारे खड़े आदि गल आ, कुछ पिंडां दे विच डम्मी बोलियां हुई पंचायती जमीना दियां उन्हां नूं रद्द करन दी गल आ। इस किस्म दियां मंगां दे उत्ते असी ये अज ऐलान करन वास्ते आए हैं कि आ जिहड़ी खेती नीति का खरड़ा है ये घट्टो घट 3 महीने च जारी करो, क्योंकि सरकार ने इहनूं लटकाया बहुत आ। पहला महारा ने एक साल हो गया लगभग खेती नीति तैयार की, साल तो सरकार ने बाहर ही नहीं कढ़ी, जो साडा धरना चलिया उदू बाद दे विच उह खेती नीति बाहर आई। हुण इह ना होवे वी सरकार दे सारे समय दे विच उह खेती नीति दा खरड़ा ही रह जाए। असीं उहनां नूं कह के आए हैं 3 महीनों दे विच जारी करो, जिहड़ियां मंगां तय हो गईआं उहनां नूं 2 हफ्तिआं दे विच लागू करो, चाहे वह पुलिस केसां दी गल आ। जे लागू नहीं करदे तां साडे अगले संघर्ष दा जिहड़ा असीं अज ही इत्थों ही ऐलान करना है, वह ऐलान झंडा सिंह जेठू के करनगे, और जे उह साडियां मंगां नूं लागू नहीं कीता जांदा तां असीं हर हालत दे विच खेती नीति दा मजदूर किसान ते वातावरण पक्षी खरड़ा बनाउण वास्ते ते दूजियां मंगां नूं लागू कराउण वास्ते हर हालत लंबे ते सिरड़ी संघर्षां दे राह पावांगे। उह संघर्ष किहो जिहे होणगे उहदा ऐलान झंडा सिंह जेठू के करनगे। साडी मीटिंग होई पहलां मुख्यमंत्री साहब नाल, अज खेतीबाड़ी मंत्री साहब सीगे, असीं उहनां दे मूँह ते वी इहनां दे मूँह ते वी साफ कहा कि तुहानूं 92 सीटां दित्तियां, ਤੁਸੀਂ ਐਮ ਪੀ ਦੀਆਂ 13 ਜਿੱਤੀਆਂ, ਅਸੀਂ 3 ਰਹਿ ਗਈਆਂ। ਜੇ ਗਾਹਾਂ ਨੂੰ ਰਾਜ ਆਉਂਦੇ ਹੋ ਜਿੰਨਾ ਕੁ ਤੁਹਾਡੇ ਕੋਲ ਸਮਾਂ ਬਚਿਆ, ਅਸੀਂ ਆਹ ਜਿਹੜਾ ਖੇਤੀ ਨੀਤੀ ਖਰੜਾ ਮਾਰਾਂ ਨੇ ਬਣਾਇਆ ਅਤੇ ਜਿਹੜੇ ਆ ਤੁਹਾਡੇ ਸਾਹਮਣੇ ਸੁਝਾਅ ਆਏ ਆ ਦਿੱਤੇ ਅਸੀਂ ਲਿਖਤੀ ਰੂਪ 'ਚ ਉਹਨਾਂ ਨੂੰ, ਇਹਨੂੰ ਲਾਗੂ ਕਰਦੇ ਤੁਹਾਨੂੰ ਪੰਜਾਬ 'ਚੋਂ ਸਰਕਾਰ ਨਹੀਂ ਹੋ ਸਕਦੀ, ਸੈਂਟਰ ਵੀ ਜ਼ੋਰ ਲਾ ਲਏ। ਜੇ ਸੈਂਟਰ ਸਰਕਾਰ ਗਏ ਬਹਾਨੇ ਤੋੜ ਦੇ ਅਤੇ ਵੋਟਾਂ ਪਾਉਣਗੇ ਤਾਂ ਬਣਨਾ ਤਾਂ ਇਹਨਾਂ ਨਹੀਂ ਹੈ, ਪਰ ਸਾਨੂੰ ਇਹ ਆਸ ਨਹੀਂ ਵੀ ਇਹ ਕਰਨਗੇ। ਕਿਉਂ ਕਹਿੰਦੇ ਅਸੀਂ? ਕਿਉਂਕਿ ਜਿਹੜੀਆਂ ਬਹੁਤ ਛੋਟੀਆਂ ਮੰਗਾਂ ਇਹਨਾਂ ਨੇ ਗਿਣਾਈਆਂ ਉਹ ਵੀ ਲਾਗੂ ਨਹੀਂ ਕਰ ਰਹੇ। ਉਹ ਘੱਟੋ ਘੱਟ ਚੋਣਾਂ ਵੇਲੇ ਅਸੀਂ ਲੜੇ ਮਾਜਬੇ ਦੇ ਮੰਤਰੀਆਂ ਦੇ 12 ਜਾਣ ਦਾ ਕਹਿਤਾ, ਉਹ ਤਾਂ ਮਾਜਬਾ ਭੁਗਤਾਨ ਕਰਤਾ ਬਠਿੰਡੇ ਦਾ, ਦੂਜੇ ਜਿਹੜੇ ਜ਼ਿਲ੍ਹਿਆਂ ਦੇ ਹੈਗੇ ਉਮ ਚੱਕਰ ਪਏ ਹੈ। ਅਸੀਂ ਜਿਹੜਾ ਅਗਲਾ ਜਿਹੜਾ ਖੇਤੀ ਦਾ ਦੂਜਾ ਪੜਾਅ ਸੀ, ਪਹਿਲੇ ਪੜਾਅ 'ਤੇ ਇੱਥੇ ਆਏ ਸੀ, ਉਹ 'ਚ ਅਸੀਂ ਖਰੜਾ ਜਾਰੀ ਕਰਵਾਉਣ 'ਚ ਕਾਮਯਾਬ ਹੋਏ ਹਾਂ। ਹੁਣ ਜਿਹੜਾ ਸਾਡਾ ਦੂਜਾ ਪੜਾਅ, ਕਿਉਂਕਿ ਪੂਰੀ ਤਰ੍ਹਾਂ ਝੋਨੇ ਦਾ ਸੀਜ਼ਨ ਹੈ, ਅਸੀਂ 6 ਨਵੰਬਰ ਨੂੰ ਜ਼ਿਲ੍ਹਾ ਹੈੱਡਕੁਆਟਰ ਦੇ ਮੁਜ਼ਾਹਰੇ ਕਰਾਂਗੇ। ਉਦੋਂ ਤੱਕ ਕੀ ਕਰਦੇ ਠੀਕ ਹੈ, ਅਤੇ ਨਹੀਂ 6 ਨਵੰਬਰ ਨੂੰ ਅਸੀਂ ਉਦੋਂ ਅਗਲਾ ਸਖ਼ਤ ਐਲਾਨ ਕਰਾਂਗੇ ਤੀਜੇ ਪੜਾਅ ਦਾ, ਜਦੋਂ ਇਹਨਾਂ ਦਾ ਖਹਿੜਾ ਨਹੀਂ ਛੱਡਦੇ ਜਿੰਨਾ ਚਿਰ ਖੇਤੀ ਨੀਤੀ ਲਾਗੂ ਨਹੀਂ ਕਰਦੇ ਅਤੇ ਮੰਨੀਆਂ ਹੋਈਆਂ ਮੰਗਾਂ ਜਾਂ ਰਹਿੰਦੀਆਂ ਮੰਗਾਂ ਮੰਨ ਕੇ ਲਾਗੂ ਨਹੀਂ ਕਰਦੇ, ਇਹ ਸਰਕਾਰ ਨੂੰ ਛੱਡਦੇ ਨਹੀਂ। ਅਤੇ ਜੇ ਸਰਕਾਰ ਜਿਹੜੇ ਪਹਿਲਾਂ ਵਾਲੀਆਂ ਸਰਕਾਰਾਂ ਦੇ ਰਾਹ ਪਈ ਹੈ ਇਸੇ ਰਾਹ ਪਊਗੀ, ਕੱਢ ਦੇਣ ਜਾਂਦੇ ਮਿੰਟ ਉਹਦੇ ਦਿਲ 'ਚੋਂ ਸੁਪਨੇ ਵੀ ਸਾਡੀ ਸਰਕਾਰ ਨਹੀਂ ਕੋਈ ਤੋੜ ਸਕਦਾ, ਇਹਨਾਂ ਦਾ ਭੁਲੇਖਾ ਲੋਕ ਦੂਰ ਕਰਨਗੇ, ਇਹਨਾਂ ਨਾਲ ਇੰਨੀ ਮਾੜੀ ਹਾਲਤ ਹੋਣੀ ਹੈ ਜਿਹੜੀ ਕਾਲੀਆਂ ਨਾਲ ਹੋਈ ਹੈ, ਇਹ ਅਸੀਂ ਚੇਤਾਵਨੀ ਦੇਖੀ ਹੈ। 25 ਸੁਝਾਅ ਖੇਤੀ ਨੀ, ਦੇਖੋ ਉਹ ਹੈਗਾ ਖਰੀਦ ਦਾ ਮਸਲਾ, ਜਿਹੜੇ ਸਵਾਲ ਸੀ ਜਿਹੜਾ ਖਰੀਦ ਦਾ ਮਸਲਾ ਸੀ, ਅਸੀਂ ਕਹਿੰਦੇ 8 ਬੇਲੋੜ ਹੈ ਖਰੀਦ 'ਚ, ਕਿਉਂਕਿ ਏਜੰਸੀਆਂ ਖਰੀਦਦੀਆਂ, ਮਾਰਕੀਟ ਕਮੇਟੀ ਕੋਲ ਟੋਟਲ ਰਿਕਾਰਡ ਹੈ। ਅਸੀਂ ਕਹਿੰਦੇ ਵੀ ਜਿਹੜਾ ਉਹ ਏਜੰਸੀਆਂ ਉੱਥੇ ਮਾਰਕੀਟ ਕਮੇਟੀਆਂ 'ਚ ਮੁਲਾਜ਼ਮ ਪੱਕੇ ਹੋਰ ਰੱਖ ਲਓ, ਏਜੰਸੀਆਂ ਮਾਰਕੀਟ ਕਮੇਟੀਆਂ ਨੂੰ ਪੈਸੇ ਦੇ ਦੇਣ, ਮਾਰਕੀਟ ਕਮੇਟੀਆਂ ਸਾਡੇ ਖਾਤਿਆਂ 'ਚ ਪਾ ਦੇਣ, ਹੋਰ ਉੱਥੇ ਆੜ੍ਹਤੀਆਂ ਕੀ ਕੰਮ ਕਰਦੇ ਹੈ? ਕੋਈ ਕੰਮ ਨਹੀਂ ਹੈਗਾ ਉਹਨਾਂ ਦਾ। ਆੜ੍ਹਤੀਆਂ ਨੂੰ ਜਿਹੜਾ ਕਿਹਾ ਵੀ ਜੇ ਭਾਈ ਫਸਲ ਖਰਾਬ ਹੁੰਦੀ ਤੁਸੀਂ 5 ਤਰਪਾਲਾਂ ਰੱਖ ਲਓ, ਕਿਸੇ ਆੜ੍ਹਤੀ ਕੋਲ 5 ਤਰਪਾਲਾਂ ਨਹੀਂ। ਆੜ੍ਹਤੀ ਦੇ ਕਰਨ ਤਾਂ ਕੀ, ਆੜ੍ਹਤੀ ਨਹੀਂ ਆਏ ਤਾਂ ਮਾਰਕੀਟ 'ਚ ਖਰੀਦ ਨਹੀਂ ਹੋਈ? ਸਰਕਾਰ ਦੀ ਨੀਤੀ ਕਰਕੇ ਨਹੀਂ ਹੋਈ, ਸਰਕਾਰ ਕਹਿੰਦੇ ਕੁਛ ਨਹੀਂ। ਹੁਣ ਸਰਕਾਰ ਨੇ ਮਤਲਬ ਫੈਸਲਾ ਕੀਤਾ ਵੀ ਸਿੱਧੀ ਅਦਾਇਗੀ ਕਰਨ ਦਾ, ਜਾਣ ਦੀ ਆੜ੍ਹਤੀਆਂ ਨੇ ਹੜਤਾਲ ਕੀਤੀ ਹੋਈ ਹੈ, 2.5% ਮਿਲਦਾ ਕਹਿੰਦੇ ਸਾਡੇ ਕੋਲ ਥੋੜ੍ਹਾ, ਉਹ ਕਿੰਨੇ 1000 ਕਰੋੜ ਬਣਦਾ ਉਹ ਜਿਹੜਾ 2.5% ਨਾਲ ਹੀ ਲੈਂਦੇ ਹੈ, ਜਾਣਦੀ ਉਹ ਪੈਸੇ ਕਿਉਂ ਨਹੀਂ ਵੱਧ ਸਕਦੇ? ਜਾਣਦੀ ਸਰਕਾਰ ਦਾ ਖਾਮ ਖਾਮ ਉਹਨਾਂ ਨੂੰ ਦਿੱਤਾ, ਸਰਕਾਰ ਦਾ ਹੇਜ ਕਿੰਨਾ ਆੜ੍ਹਤੀਆਂ ਨਾਲ। ਹੁਣ ਪਾਸਬੁੱਕ ਹੈ, ਜਿਹੜੇ ਵੀ ਕਰਜ਼ਾ ਕੋਈ ਦਿੰਦੇ ਹੈ ਜਾਂ ਸਾਡਾ ਲੈਣ ਦੇਣ ਹੈ ਉਹਦੀ ਖਾਤਰ ਪਾਸਬੁੱਕ ਬਣਾਉਣ ਦਾ ਮਸਲਾ ਵੀ ਜੇ ਬੈਂਕਾਂ 'ਤੇ ਬਣੀ ਹੈ, ਬੈਂਕਾਂ ਨਾਲ ਯਾਰ ਫਿਰ ਤਾਂ ਕਿਤੇ ਰੌਲੇ ਦੇ ਕੇਸ ਆਏ ਹੈ, ਆੜ੍ਹਤੀਆਂ ਨਾਲ ਲਗਾਤਾਰ ਕੇਸ ਆਉਂਦੇ ਹੈ ਅਤੇ ਲੜਾਈਆਂ 'ਤੇ ਕਰਜ਼ਾ ਵੜਦੀ ਹੈ ਗੱਲ, ਉਹਦੀ ਪਾਸਬੁੱਕ ਕਿਉਂ ਨਹੀਂ ਬਣਾਉਂਦੇ? ਨਾ ਪਹਿਲਾਂ ਵਾਲੀਆਂ ਸਰਕਾਰਾਂ ਨੇ ਬਣਾਈ, 2 ਵਾਰੀ ਇਹਨਾਂ ਨਾਲ ਗੱਲ ਹੋ ਗਈ, ਪਹਿਲਾਂ ਵੀ ਹੋ ਗਈ, ਮੁੱਖ ਮੰਤਰੀ ਨਾਲ ਜਦੋਂ ਬਣੀ ਹੈ ਪਹਿਲੀ ਮੀਟਿੰਗ ਹੋਈ ਹੈ, ਦੂਜੀ ਮੀਟਿੰਗ 'ਚ ਵੀ ਹੋ ਗਈ, ਅੱਜ ਅਸੀਂ ਫਿਰ ਕੀਤੀ ਹੈ, ਪਰ ਉਹਨੂੰ ਬਣਾਉਣ ਨੂੰ ਤਿਆਰ। ਠੀਕ ਹੈ, ਹੋਰ ਸਵਾਲ ਕਰਨਾ ਗੱਲ ਕੋਈ ਦਿੱਕਤ?